ਹੇ ਗਾਇਸ, ਕਿੱਦਾਂ ਜੀ? ਵੈਲਕਮ ਟੂ ਮਾਈ ਯੂਟਿਊਬ ਚੈਨਲ। ਅਤੇ ਅੱਜ ਆਪਾਂ ਕਾਫੀ ਟਾਈਮ ਬਾਅਦ ਕੀ ਕਹੀਏ, ਮਤਲਬ ਮੈਂ ਫਸਟ ਟਾਈਮ ਆਪਣੇ ਯੂਟਿਊਬ ਚੈਨਲ 'ਤੇ ਕੁਕਿੰਗ ਕਰਨ ਲੱਗਾ। ਅਤੇ ਕਿਸੇ ਨੂੰ, ਮਤਲਬ ਮੋਸਟਲੀ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਕੁਕਿੰਗ ਵੀ ਕਰ ਲੈਂਦਾ। ਅਤੇ ਅੱਜ ਘਰ ਮੰਮੀ ਨਹੀਂ ਹੈਗੀ, ਅਤੇ ਐਵੇਂ ਤਾਂ ਸਬਜ਼ੀ ਵਗੈਰਾ ਬਣੀ ਹੋਈ ਹੈ, ਬਟ ਮੇਰਾ ਮਨ ਕਰ ਅੱਜ ਆਪਾਂ ਕੜੀ ਖਾਈਏ। ਅਤੇ ਕੜੀ ਖਾਂਦੀ ਯਾਰ ਗੱਲਬਾਤ ਹੋਰ ਹੁੰਦੀ, ਕੜੀ ਨਾਲ ਆਪਾਂ ਬਣਾਉਂਦੇ ਚੋਲ। ਅਤੇ ਚਲੋ ਫਿਰ ਸ਼ੁਰੂ ਕਰੀਏ ਕੜੀ। ਅਤੇ ਆਪਾਂ ਕੜਾਹੀ ਧਰ ਲਈ, ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਉਂਗੇ ਆਪਾਂ ਤੇਲ। ਓਬਵੀਅਸ ਗੱਲ, ਘੇ ਵੀ ਪਾ ਸਕਦੇ, ਤੇਲ ਵੀ ਪਾ ਸਕਦੇ ਹੋ, ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਈਏ। ਕਈ ਲੋਕ ਘੇ ਖਾਣਾ ਪਸੰਦ ਕਰਦੇ, ਅਤੇ ਕਈ ਲੋਕ ਤੇਲ ਵਾਲਾ ਤੜਕਾ ਖਾਣਾ ਪਸੰਦ ਕਰਦੇ, ਬਟ ਆਪਾਂ ਪਾਉਂਗੇ ਸਰ ਅਤੇ ਸਰੋਂ ਨੂੰ ਤੇਲ ਪਾਉਂਗੇ। ਲੋਕ ਇਹਦੇ 'ਚ ਰਿਫਾਈਂਡ ਔਇਲ ਵੀ ਯੂਜ਼ ਕਰ ਲੈਂਦੇ ਆ, ਓਬਵੀਅਸ ਗੱਲ ਤੜਕੇ 'ਚ ਕਰੇ ਦਿੰਦੇ, ਬਟ ਆਪਾਂ ਸਰੋਂ ਨੂੰ ਤੇਲ ਯੂਜ਼ ਕਰਾਂਗੇ। ਸਰੋਂ ਦਾ ਤੇਲ ਪਾਉਂਗੇ ਆਪਾਂ ਇਹਦੇ 'ਚ, ਬਿਲਕੁਲ ਆਪਣੇ ਟੇਸਟ ਦੇ ਅਕੋਰਡਿੰਗ ਜਿਵੇਂ ਆਪਾਂ ਖਾਣਾ ਪਸੰਦ ਕਰਦੇ ਹੋ। ਅਤੇ ਛੱਡਣੀ ਸ਼ੁਰੂ ਕਰਨ ਲੱਗ ਗਿਆ, ਮਤਲਬ ਜਦੋਂ ਬੁਲਬਲੇ ਜਿਹੇ ਫੁੱਲਣ ਲੱਗ ਗਏ, ਝੱਗ ਜਿਹੀਆਂ ਕੱਢਣ ਲੱਗ ਗਏ ਤੇਲ। ਅਤੇ ਬੁਲਬਲਿਆਂ ਦੇ ਫੁੱਲਣ ਦੇ ਬਾਅਦ ਆਪਾਂ ਇਹਦੇ 'ਚ ਪਾਉਂਗੇ ਹੋਰ ਸਮਾਨ। ਕਈ ਲੋਕ ਕੜੀ ਵਿੱਚ ਜੀਰਾ ਵੀ ਪਾ ਲੈਂਦੇ, ਬਟ ਆਪਾਂ ਮੇਥੇ ਪਾਉਂਗੇ। ਮੇਥੇ ਲਾਈਕ ਯੂ ਨੋ, ਮੇਥੇ ਥੋੜ੍ਹਾ ਵਧੀਆ ਬਣਦੀ ਮੇਥੇ ਨਾ। ਐਵੇਂ ਦਿਖਾ ਦਿਓ ਯਾਰ ਜੀ ਮੈਨੂੰ ਮੇਥਾ, ਠੀਕ ਆ। ਵਿੱਚ ਮੇਥਾ ਪੈ ਗਿਆ, ਮੇਥਾ ਬੁਲਬਲੀਆਂ ਛੱਡਣ ਲੱਗ ਗਿਆ, ਗੈਸ ਕਰਤਾ ਆਪਾਂ ਘੱਟ। ਮੇਥਾ ਜਾਂ ਬੁਲਬਲੀਆਂ, ਹੁਣ ਇਹਦੇ 'ਚ ਪਾਉਂਦੇ ਹਾਂ ਆਪਾਂ ਪਿਆਜ਼, ਕਿਉਂਕਿ ਉਹ ਤੇਲ ਬਹੁਤ ਗਰਮ ਹੋ ਗਿਆ ਸੀ ਤਾਂ ਕਰਕੇ ਆਲਰੇਡੀ ਹੁਣ ਕਾਲਾ ਹੋਣ ਲੱਗ ਗਿਆ। ਅਤੇ ਟਮਾਟੇ ਨੂੰ ਹਰਾ ਲਓ ਥੋੜ੍ਹਾ ਜਿਹਾ। ਬਹੁਤ ਵਧੀਆ ਲੱਗ ਰਿਹਾ ਤੜਕਾ, ਲੋਕ ਮੈਨੂੰ ਬਹੁਤ ਪਸੰਦ। ਅਤੇ ਪਿਆਜ਼ ਆਪਾਂ ਪਾ ਦਿੱਤੇ, ਪਿਆਜ਼ ਦਾ ਕਲਰ ਹੁਣ ਥੋੜ੍ਹਾ ਥੋੜ੍ਹਾ ਚੇਂਜ ਹੋ ਰਿਹਾ, ਠੀਕ ਆ। ਅਤੇ ਜਦ ਤੱਕ ਆਪਾਂ ਟਮਾਟਰ ਵਗੈਰਾ ਕੱਟ ਲੈਂਦੇ ਹਾਂ ਸੌਫਟ ਕਰਨ, ਅਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਧਨੀਆ ਪਾ ਦਿੰਦੇ ਹਾਂ। ਧਨੀਆ ਪਾ ਦਿੱਤਾ, ਠੀਕ ਆ। ਟਮਾਟਰ ਪਾਉਣ ਤੋਂ ਪਹਿਲਾਂ ਟਮਾਟਰ ਨੂੰ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਇਹ ਹੋ ਜਾਵੇ ਵਧੀਆ। ਦੇਖੋ ਧੋਲਿਆ ਟਮਾਟਰ, ਟਮਾਟਰ ਧੋਣ ਦੇ ਬਾਅਦ ਆਪਾਂ ਟਮਾਟਰ ਨੂੰ ਕੱਟਾਂਗੇ ਇਹ ਗਰ ਵਿੱਚੋਂ, ਠੀਕ ਆ। ਟਮਾਟਰ ਹੋ ਗਿਆ ਆਪਣਾ ਚੌਪ, ਬਿਲਕੁਲ ਬਹੁਤ ਜ਼ਿਆਦਾ ਬਰੀਕੀ ਅਤੇ ਬਹੁਤ ਜ਼ਿਆਦਾ ਵਧੀਆ, ਦੇਖੋ ਤੁਸੀਂ ਦੇਖ ਸਕਦੇ ਹੋ, ਠੀਕ ਆ। ਅਤੇ ਹਰੀਆਂ ਮਿਰਚਾਂ ਦੇ ਨਾਲ ਨਾਲ ਆਪਾਂ ਜਿੰਜਰ ਥੋੜ੍ਹਾ ਉਹਦੇ ਵਿੱਚ ਹੀ ਕਰ ਲਾਂਗੇ ਹਰੀਆਂ ਮਿਰਚਾਂ ਦੇ ਨਾਲ, ਕਿਉਂਕਿ ਆਪਾਂ ਪਹਿਲਾਂ ਅਲੱਗ ਤੋਂ ਪਾਏ ਨੇ। ਘੱਟ ਪਾਊਂਗਾ, ਥੋੜ੍ਹੀ ਲਾਲ ਮਿਰਚ ਪਾ ਲਾਂਗੇ ਟੇਸਟ ਲਈ। ਅਤੇ ਆਪਣਾ ਪਿਆਜ਼ ਬਹੁਤ ਸੋਹਣਾ ਹੋ ਗਿਆ ਵਾ, ਰੰਗ ਛੱਡਣ ਲੱਗ ਗਿਆ, ਜਿਵੇਂ ਲੋਕ ਰੰਗ ਛੱਡਦੇ ਹਨ ਟਾਈਮ ਟਾਈਮ ਦੇ ਨਾਲ, ਉਵੇਂ ਰੰਗ ਛੱਡ ਰਿਹਾ ਵਾ ਇਹਨੂੰ। ਅਤੇ ਬਰਾਊਨ ਹੋ ਰਿਹਾ, ਅਤੇ ਹੁਣ ਮਤਲਬ ਰੇਡੀ ਇਹਦੇ 'ਚ ਆਪਾਂ ਟਮਾਟਰ ਪਾਈ ਦਿੰਦੇ ਹਾਂ। ਬਹੁਤ ਹੀ ਸੋਹਣਾ ਕਲਰ ਹੋ ਰਿਹਾ ਪਿਆਜ਼ਾਂ ਦਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਪਿਆਰਾ, ਮਤਲਬ ਦੇਖਣ 'ਚ ਵੀ ਨਾ ਮਜ਼ਾ ਆ ਰਿਹਾ ਇਹਨੂੰ ਦੇਖ ਕੇ। ਇਹਦੇ 'ਚ ਹੁਣ ਆਪਾਂ ਟਮਾਟਰ ਪਾ ਦਿੰਦੇ ਹਾਂ, ਹੁਣ ਇਹਨਾਂ ਨੂੰ ਕਰ ਲੈਣਾ ਆਪਾਂ ਮਿਕਸ। ਮਿਕਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੈਂ ਇਹਨਾਂ ਪਾਉਂਗਾ ਜਿੰਜਰ, ਅਤੇ ਮਿਰਚਾਂ ਕਰ ਰਹੇ ਆਪਾਂ ਮਿਕਸ
ਅਤੇ ਟਮਾਟਰ ਦਾ ਰੰਗ ਰੁੰਗ ਪ੍ਰੋਪਰ ਆ ਗਿਆ ਅਤੇ ਹੁਣ ਇਹਦੇ ਵਿੱਚ ਲੂਣ ਮਿਰਚ ਪਾਉਣਾ ਸ਼ੁਰੂ ਕਰੀਏ ਆਪਾਂ। ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਉਂਦੇ ਆਪਾਂ ਨੂੰ ਲੂਣ, ਬਈ ਮੈਨੂੰ ਸਾਡੇ ਘਰ ਐਵੇਂ ਦੇ ਚੱਮਚ ਜਾਂ ਮਲੀਨਾ ਦਾ ਹਿਸਾਬ ਹੈਗਾ ਕਿੰਨਾ ਪਾਉਣਾ, ਸੋ ਆਪਾਂ ਉਹਦੇ ਅਕੋਰਡਿੰਗ ਪਾ, ਨਾਲੇ ਫੁੱਲ ਨਹੀਂ ਪਾਉਣਾ, ਨੋਰਮਲ ਜਿਹਾ ਕਰਕੇ ਪਾਉਣਾ, ਫੁੱਲ ਜ਼ਿਆਦਾ ਕੰਮ ਕਰ ਲਏਗਾ। ਲੂਣ ਪੈ ਚੁੱਕਿਆ, ਲੂਣ ਦੇ ਬਾਅਦ ਜੋ ਮੇਨ ਚੀਜ਼ ਆ ਜੋ ਕੜੀ ਨੂੰ ਰੰਗ ਦਿੰਦੀ ਆ ਉਹ ਹੁੰਦੀ ਹਲਦੀ। ਹਲਦੀ ਹਮੇਸ਼ਾ ਇੱਥੇ ਜ਼ਿਆਦਾ ਪੈਂਦੀ, ਜ਼ਿਆਦਾ ਵੀ ਸੀ ਮਤਲਬ ਨੋਰਮਲ ਸਬਜ਼ੀ 'ਚ ਇੱਕ ਅੱਧਾ ਚਮਚਾ ਪੈ ਜਾਂਦਾ ਜਾਂ ਅੱਧਾ ਚਮਚਾ ਪੈ ਜਾਂਦਾ, ਬਟ ਕੜੀ ਦੇ ਵਿੱਚ ਹਮੇਸ਼ਾ ਜ਼ਿਆਦਾ ਚਮਚ ਪੈਂਦਾ, ਸੋ ਆਪਾਂ ਇਹਦੇ 'ਚ ਦੋ ਚਮਚ ਪਾਉਂਦੇ। ਅਤੇ ਉਹਦੇ ਬਾਅਦ ਆਪਾਂ ਇਹਦੇ ਵਿੱਚ ਪਾਉਂਗੇ ਥੋੜ੍ਹੀ ਲਾਲ ਮਿਰਚ, ਲਾਲ ਮਿਰਚ ਚੰਗੀ ਨਹੀਂ ਪਾਉਂਗੇ, ਲਾਲ ਮਿਰਚ ਉਹ ਵੀ ਤਾਂ ਪਾ ਰਹੇ ਆ ਥੋੜ੍ਹਾ ਕਲਰ ਆ ਜੂੰਗਾ ਕੜੀ ਨੂੰ, ਨਹੀਂ ਤਾਂ ਫਿੱਕੀ ਫਿੱਕੀ ਲੱਗ ਲੈਂਦੀ ਹੈ, ਕਲਰ ਲਈ ਲਾਲ ਮਿਰਚ ਵਧੀਆ ਰਹਿੰਦੀ ਆ। ਠੀਕ ਆ, ਅਤੇ ਕੰਮ ਡਨ ਹੋ ਗਿਆ ਇਹਨਾਂ ਦਾ। ਵਿੱਚ ਆਪਾਂ ਪਾਉਂਦੇ ਹਾਂ ਹਰੀਆਂ ਮਿਰਚਾਂ ਅਤੇ ਅਦਰਕ ਜੋ ਆਪਾਂ ਚੋਪ ਕਰਿਆ ਸੀਗਾ। ਇੱਕ ਗੱਲ ਹੋਰ, ਜਦੋਂ ਨਾ ਬਈ ਆਪਣੀ ਮੰਮੀ ਨੇ ਐਪਰੀਸ਼ੀਏਟ ਕਰਿਆ ਕਰੋ, ਜਦੋਂ ਆਪਾਂ ਕੁਕਿੰਗ ਕਰਦੇ ਹਾਂ ਬਹੁਤ ਗੰਦ ਪੈ ਜਾਂਦਾ, ਆਪਣੀ ਮੰਮੀ ਨਾਲ ਦੀ ਨਾਲ ਸਫਾਈ ਕਰਦੀ, ਭਾਂਡੇ ਭੁੰਡੇ ਧੋਂਦੀਆਂ, ਸੋ ਅੱਜ ਮੈਂ ਘਰ ਇਕੱਲਾ, ਹੁਣ ਮੈਨੂੰ ਸਾਰਾ ਕੁਛ ਮੈਨੂੰ ਧੋਣਾ ਪੈਣਾ, ਮਤਲਬ ਸਿਰਫ 5 ਮਿੰਟ ਖਾਣ 'ਚ ਲੱਗ ਜਾਂਦੇ ਤਾਂ 10 ਘੰਟਾ ਲੱਗ ਜਾਂਦਾ ਸਾਰੀ ਸਫਾਈ ਕਰਨੀ, ਗੈਸ ਸਾਫ ਕਰਨਾ, ਸੋ ਆਪਣੀ ਮੰਮੀ ਨੂੰ ਵੀ ਐਪਰੀਸ਼ੀਏਟ ਕਰੋ ਜੋ ਬਹੁਤ ਕੰਮ ਕਰਦੀ ਹੈ ਕਿਚਨ 'ਚ, ਅਤੇ ਚਲੋ ਹੁਣ ਕੋਈ ਨਹੀਂ, ਅਤੇ ਸਾਡੀ ਮੰਮੀ ਵੀ ਬਹੁਤ ਕੰਮ ਕਰਦੀ ਹੈ। ਅਤੇ ਲੱਸੀ ਨੂੰ ਪਾਉਂਦੇ ਹੁਣ ਆਪਾਂ ਵੀ ਭਾਂਡੇ ਵਿੱਚ, ਠੀਕ ਆ, ਲੱਸੀ ਆਪਾਂ ਮਿਲ ਕੇ ਪਾਉਂਦੇ ਹਾਂ। ਉੱਪਰ ਪਾਣੀ ਪਾਣੀ ਆ ਗਿਆ ਸੀ, ਫਿਰ ਹੁਣ ਆਪਾਂ ਦੋ ਵਾਰੀ ਨੂੰ ਹੋਈਏ, ਅਤੇ ਲੱਸੀ ਹੋ ਗਈ ਆਪਣੀ ਡਨ ਰੈਡੀ। ਲੱਸੀ ਨੂੰ ਪਾ ਦਈਏ ਬਹੁਤ ਪੈਂਦੇ ਕਿ ਨਹੀਂ ਤਾਂ ਜ਼ਿਆਦਾ ਖੱਟੀ ਹੋਣੀ ਆ, ਮੈਨੂੰ ਇਹ ਖੱਟੀ ਇੰਨੀ ਖਾਸ ਪਸੰਦ ਨਹੀਂ ਹੈਗੀ, ਬਟ ਇੱਕ ਗਲਾਸ ਆਪਾਂ ਪਾ ਰਹੇ ਹਾਂ ਲੱਸੀ ਦਾ, ਥੋੜ੍ਹੇ ਹੋਰ ਪਾਉਂਦੇ ਮੈਨੂੰ ਘੱਟ ਲੱਗ ਰਹੀ ਆ, ਬਹੁਤ ਨਹੀਂ। ਅਤੇ ਲੱਸੀ ਪਾਉਣ ਦੇ ਬਾਅਦ ਆਪਾਂ ਇੱਕ ਕਟੋਰੀ ਪਾਉਂਗੇ ਬੇਸਣ ਦੀ, ਚਲੋ ਜੀ। ਅਤੇ ਬੇਸਣ ਔਰ ਹਲਦੀ ਡੰਨਾ ਹੋਣੀ ਨੂੰ ਆਪਾਂ ਘੋਲ ਗਿਆ, ਤੁਸੀਂ ਦੇਖ ਸਕਦੇ ਹੋ ਮੈਂ ਤੜਕਾ ਹੀ ਬਸ ਹੁਣ ਰੇੜੀ ਆ ਬਿਲਕੁਲ, ਹਾਲੇ ਨਹੀਂ ਮਤਲਬ ਥੋੜ੍ਹਾ ਇਹਨੂੰ ਸੁੱਕ ਜਾਂਦਾ, ਹਲੇ ਤਾਂ ਆਪਾਂ ਇਹਦੇ ਵਿੱਚ ਆਲੂ ਵੀ ਪਾਉਣੇ ਆ, ਸੋ ਆਪਣੀ ਇਹ ਰੇਡੀ ਹੋ ਰਹੀ ਆ, ਇਹਨੂੰ ਹਿਲਾਉਣਾ ਪੈਣਾ ਥੋੜ੍ਹੀ ਦੇਰ ਲਈ, ਮਤਲਬ ਤੁਹਾਨੂੰ ਡਲੀਆਂ ਦਿਖਣੀਆਂ ਬੰਦ ਨਹੀਂ ਹੋਊਗੀ, ਇਹਦਾ ਮਤਲਬ ਤੁਹਾਡਾ ਜੋ ਬੇਸਣ ਔਰ ਲੱਸੀ ਉਹ ਮਿਕਸ ਨਹੀਂ ਹੋਈ ਪ੍ਰੋਪਰ, ਸੋ ਤੁਸੀਂ ਇਹਨੂੰ ਪ੍ਰੋਪਰ ਆਪਾਂ ਕਰਨਾ ਵਾ। ਲਓ ਜੀ 5-10 ਮਿੰਟ ਚੱਕਰ ਖਾਣ ਦੇ ਬਾਅਦ ਬੇਸਣ ਪੂਰਾ ਲੱਸੀ ਦੇ ਵਿੱਚ ਘੁਲ ਚੁੱਕਿਆ ਹੈ, ਆਲੂ ਆਪਣਾ ਸਾਫ ਆ ਬਿਲਕੁਲ, ਬਹੁਤ ਸੋਹਣਾ ਲੱਗ ਰਿਹਾ, ਅਤੇ ਹੁਣ ਆਪਾਂ ਇਹਨੂੰ ਇਹਦੇ ਸਲਾਈਸ ਕੱਟੀ ਵਧੀਆ ਵਧੀਆ, ਉਹ ਬਿਲਕੁਲ ਠੰਡ ਲੈਣ ਵਧੀਆ, ਇੰਨੇ ਇੰਨੇ ਛੋਟੇ ਛੋਟੇ ਬਰੀਕ ਕਰੇ ਆ, ਇਹ ਜਲਦੀ ਫਿਰ ਉਹ ਹੋ ਜੂਗੇ ਮਤਲਬ ਰਿੱਝ ਜੂਗੇ, ਨਹੀਂ ਤਾਂ ਇਹਨਾਂ ਨੇ ਕੱਚੇ ਰਹਿ।
ਹੁਣ ਆਪਾਂ ਪਕੌੜੇ ਬਾਰੇ ਕੜੀ ਪਕੌੜੇ ਪੈਂਦੇ ਹੋਏ ਅਤੇ ਆਪਾਂ ਕੜਛੀ ਹਿਲਾ ਦਿੱਤੀ। ਲਓ ਜੀ ਪਕੌੜੇ ਔਰ ਆਲੂ ਮਿਕਸ ਹੋਏ ਨੇ ਹੁਣ ਅਤੇ ਰਾਈਸ ਲਈ ਆਪਾਂ ਪਤੀਲੀ ਧਰਤੀ ਅਤੇ ਗੈਸ ਵੀ ਔਨ ਕਰਤਾ। ਹੁਣ ਹੋ ਜੂੰਗਾ ਇੱਧਰ ਆਪਣੇ ਪੈਰੇ ਪਟਾਕੇ ਪ੍ਰੋਪਰ ਵਧੀਆ ਹੋ ਰਿਹਾ ਕੰਮ, ਮਤਲਬ ਕੰਮ ਡਨ ਹੈ ਇਹਦਾ ਪੂਰਾ। ਅਤੇ ਚੌਥ ਪੈ ਗਏ ਨੇ, ਹੁਣ ਇਹਨਾਂ ਨੂੰ ਆਪਾਂ ਧੋ ਲੈਂਦੇ ਹਾਂ। ਇਹਦੇ ਵਿੱਚ ਪਾਣੀ ਪਾਇਆ ਤਾਂ ਕਿ ਪ੍ਰੋਪਰ ਹੋ ਜਾਵੇ। ਹੁਣ ਦੱਸੋ ਬਣੀ ਗੱਲ ਕਿ ਨਹੀਂ ਆ। ਦੇਖੋ ਹੁਣ ਇਹਨੂੰ ਜਿੰਨਾ ਮਰਜ਼ੀ ਪਾਣੀ ਪਾ ਕੇ ਪਤਲੀ ਕਰੋ, ਫਿਲਹਾਲ ਤਾਂ ਇਹ ਕਾਠੀ ਲੱਗ ਰਹੀ ਹੈ, ਦੇਖੋ ਕਾਠੀ ਆ। ਬਟ ਇਹਦੇ 'ਚ ਆਪਾਂ ਥੋੜ੍ਹਾ ਪਾਣੀ ਪਾਉਂਗੇ ਤਾਂ ਕਿ ਪਤਲੀ, ਬਟ ਪਹਿਲਾਂ ਰਿੱਝਣ ਦਿਓ ਇਹਨੂੰ, ਫਿਰ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਪਤਲੀ ਕਰਾਂਗੇ। ਰਾਈਸ ਲਈ ਪਾਣੀ ਵੀ ਰੇੜੀ ਆ, ਥੋੜ੍ਹਾ ਟਾਈਮ 'ਚ ਪਾਉਂਦੇ ਹਾਂ। ਵਧੀਆ ਬਣ ਰਿਹਾ, ਬਹੁਤ ਵਧੀਆ ਬਣ ਰਹੀ ਆ। ਤੜਕੇ ਜਿਹੜੀ ਪਿੱਚ ਵਾਲੇ ਚੌਲ ਹੁੰਦੇ ਇਹ ਜਾਂਦੇ ਆ, ਦੇਖੋ ਬਣ ਗਈ ਗੱਲ। ਚਲੋ ਹੁਣ ਇਹਨੇ ਥੋੜ੍ਹੀ ਦੇਰ ਲਈ ਛੱਡਦੇ ਹਾਂ। A few moments later. ਲੋ ਵੀ ਮਿੱਤਰੋ, ਇਹ ਰਹੀ ਆਪਣੀ ਕੜੀ, ਇਹ ਰਹੀ ਆਪਣੀ ਰਾਈਸ, ਅਤੇ ਇਹ ਆਪਾਂ ਕੱਟਿਆ ਥੋੜ੍ਹਾ ਜਿਹਾ ਕਕੁੰਬਰ, ਮਤਲਬ ਖੀਰਾ। ਮੈਂ ਮਤਲਬ ਮੈਂ ਮੰਨ ਗਿਆ, ਖੁਦ ਹੀ ਕੁਕਿੰਗ ਨੂੰ ਮੰਨ ਗਿਆ ਬਾਈ, ਮੈਂ ਇੰਨਾ ਪਰਫੈਕਟ ਕਿੱਦਾਂ ਹੋ ਸਕਦਾ। ਬਹੁਤ ਵਧੀਆ ਕੱਲ੍ਹ ਜੀ, ਇਸ ਟਾਈਮ ਕੋਈ ਹੋਰ ਹੁੰਦਾ ਨਾ ਮੈਂ ਉਹਨੂੰ ਟੇਸਟ ਕਰਾਉਂਦਾ, ਤੁਹਾਨੂੰ ਮੈਂ ਦਿਖਾ ਦਿੰਦਾ। ਕਿਉਂਕਿ ਕਈ ਲੋਕ ਸੋਚੂਗੇ ਕਿ ਮੈਂ ਜਾਣ ਕੇ ਕਹਿ ਰਹੀ ਹਾਂ ਵੀ ਆਪਣੀ ਕੁਕਿੰਗ ਬੰਦਾ ਗਲਤ ਨਹੀਂ ਕਹਿੰਦਾ, ਬਟ ਮੈਂ ਸੀਰੀਅਸਲੀ ਕਹਿ ਰਿਹਾ, ਜੇ ਕੋਈ ਹੋਰ ਹੁੰਦਾ ਨਾ ਤੁਹਾਨੂੰ ਮੈਂ ਜ਼ਰੂਰ ਕਰਾਉਂਦਾ, ਬਟ ਚਲੋ ਕੋਈ ਨਹੀਂ। ਮੈਨੂੰ ਤੁਹਾਨੂੰ ਕੜੀ ਦੇ ਕੀ ਪਤਾ ਲੱਗ ਗਿਆ ਹੋਣਾ ਵੀ ਇਹ ਕਿੰਨੀ ਟੇਸਟੀ ਬਣੀ ਆ। ਉੱਪਰ ਯਾਰ ਪਕੌੜੇ ਵਾਲੀ ਕੜੀ ਦੀ ਤਾਂ ਗੱਲਬਾਤ ਹੀ ਹੋਰ ਹੁੰਦੀ ਆ। ਸੋ ਹੁਣ ਤੁਸੀਂ ਵਲੌਗ ਕਰੋ ਇੰਜੋਏ, ਅਤੇ ਥੈਂਕ ਯੂ ਸੋ ਮਚ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਅਤੇ ਚੈਨਲ ਸਬਸਕ੍ਰਾਈਬ ਕੀਤਾ। ਹੋਪ ਸੋ ਤੁਸੀਂ ਅੱਗੇ ਆਉਣ ਵਾਲੀਆਂ ਵੀਡੀਓਸ ਨੂੰ ਵੀ ਪਿਆਰ ਦਿੰਦੇ ਰਹੋਗੇ। ਅਤੇ ਤੁਹਾਨੂੰ ਮੇਰੀ ਕੜੀ ਕਿਵੇਂ ਲੱਗੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸੋ। ਅਤੇ ਆਈ ਹੋਪ ਸੋ ਕਿ ਬਹੁਤ ਜਾਣੇ ਜਿਹੜੇ ਮੈਨੂੰ ਦੂਰੋਂ ਦੂਰੋਂ ਦੇਖ ਰਹੇ ਉਹ ਮਤਲਬ ਮੋਸਟਲੀ ਕਮੈਂਟ ਕਰਕੇ ਦੱਸਣ ਕਿ ਉਹਨਾਂ ਨੂੰ ਕੜੀ ਵਧੀਆ ਲੱਗੀ, ਮੇਰੀ ਰੈਸਪੀ ਵਧੀਆ ਲੱਗੀ, ਕੀ ਵਧੀਆ ਲੱਗੇ ਕੀ ਵਧੀਆ ਨਹੀਂ ਲੱਗੇ, ਮੈਸੇਜ ਕਰਕੇ ਜ਼ਰੂਰ ਮਤਲਬ ਮੈਨੂੰ ਕਮੈਂਟ ਕਰਕੇ। ਸੋ ਤੁਹਾਡੇ ਸਾਰਿਆਂ ਦਾ ਥੈਂਕ ਯੂ ਸੋ ਮਚ। ਹੁਣ ਤੁਸੀਂ ਮੈਨੂੰ ਕੜੀ ਇੰਜੋਏ ਕਰਨ ਦੇ, ਤੁਸੀਂ ਖੁਦ ਵੀ ਇੰਜੋਏ ਕਰੋ ਰੋਟੀ ਪਾਣੀ ਵੀ, ਅਤੇ ਕੜੀ ਤੁਸੀਂ ਵੀ ਖੁਦ ਘਰੇ ਬਣਾਓ। ਬਹੁਤ ਜ਼ਿਆਦਾ ਘੈਂਟ, ਠੀਕ ਆ। ਟਿਲ ਦੈਨ ਥੈਂਕ ਯੂ ਸੋ ਮਚ, ਓਕੇ ਬਾਏ।